ਜੇ ਸਿੰਘ ਦੀ ਗ੍ਰਿਫਤਾਰੀ 100% ਸਹੀ ਹੋਈ ਹੈ ਲੇਕਿਨ ਅਸੀਂ ਆਪਣੀ ਪਾਰਟੀ ਤੋਂ ਬਿਲਕੁਲ ਨਾਰਾਜ਼ ਹਾਂ ਕਿਉਂਕਿ ਲੇਟ ਹੋਈ ਹੈ क्योंकि तुम देख सकते हो जो एक्साइज पॉलिसी का रौला से ऐसा नहीं चल रहा। ईडी ने छोटिया छोटिया रिपोर्टा करके तुम देख सकते हो मेरे ख्याल उदो 150 के करीब मोबाइल बदले थे ससोदिया ने। ससोदिया भी सही अंदर गया तो जोड़ा उन्होंने सतेंद्र जैन वह भी सही अंदर गया जी अजे भी जा रहा जे अगले चार जने वह भी बिल्कुल सही अंदर जाने जी। जेडे ठेकेदार ने शराब के ठेकेदार बनाए थे उन्होंने बयान दिए इन्होंने पैसे ले है जो पैसे देने वाला कह रहा मैं पैसे देते हैं लैन वाला मान रहा मैं ले लिया गलती कर ली है तो ईडी किदा छड़ दूगी। तो सोदिया शरेआम जिहड़े दीप मल्होत्रा इन्होंने कई जिहड़े वड्डे वड्डे ठेकेदार पहली बार इतिहास के जिहड़े गवाह बने ने इन्होंने सानू बर्बाद करता पैसे लैके जिहड़ी पॉलिसी 2% कमीशन लैंदी सी 12% कमीशन किस चलदी लई है। सिरसा जी ने भी बयान दिता सी जाखड़ जी ने भी बयान दिता होर भी बीजेपी के सीनियर लोगों ने बयान दिता तुसीं पंजाब दी एक्साइज पॉलिसी ते भी जल्दी कदम चुको क्योंकि पंजाब दे विच जिन्हां ने पैसा खाधा है वह खुले घूम रहे ने। पंजाब दे विच जिहड़े माड़े हालात आ उत्ते तुहाडे कोल काम नहीं हो रहा साडे पंजाब दा पैसा पूरे इंडिया दे विच एड्डा लाके खराब किया जा रहा उस गल ते कोई कानून नहीं बन रहा साडे पंजाब दी किसी भी पॉलिसी ते काम नहीं हो रहा। जो पंजाब चक चक के साडे पंजाब के जवान मुंडे धक्के कर करके जेलों से सुटी जाते हैं क्राइम बधाई जाते हैं गैंगस्टरवाद बधाता तो जिहड़ा झाड़ू का परमा ना पावे उन्हें चक के अंदर सड़ देंगे वो सही है। सत श्री अकाल दोस्तों मैं रविंदर साना स्वागत करता थोड़ा लुधियाना लाइव से। दोस्तों अगर गल करिए कल परसों की राजनीति पंजाब की बहुत गरमाई हुई है पंजाब की नहीं ईवन तक दिल्ली की क्योंकि संजय सिंह की गिरफ्तारी हुई है ईडी द्वारा जिसनों लैके आम आदमी पार्टी ने इतने धरना प्रदर्शन किया चंडीगढ़ भी धरना प्रदर्शन किया उन्होंने आरोप लाए ने कितने ना कि ईडी का दुरुपयोग कराया उसी लड़ी के तहत इस विषय में जिस शख्स न चर्चा कर रहे हो भारतीय जनता पार्टी के युवा नेता ने गुरा भाजी साडे नाल जुड़ने सर स्वागत है तुहाडा लुधियाना लाइव का भी बहुत बहुत जी आया इन्हें क्योंकि जो भी ग्राउंड के या पंजाब दे विच हलचल हुंदी है सब तो पहला लुधियाना लाइव उस मुद्दा चक्कन लई पहुँचते हैं तुहाडा बहुत बहुत धन्यवाद तो सारी जनता का जिहड़े भी स्रोते अज सुनते हैं या पब्लिक सुनती है उन्हां दा भी बड़ा धन्यवाद। कनेडा च ट्रूडो कह रहा है तो इंडिया विच आम आदमी पार्टी कह रही है किते ना किते तुसी ईडी का दुरुपयोग कर रहे हो जी। ट्रूडो का एक अलग मुद्दा है वो देश व्यवस्था है जो भी साढ़े इंडिया के कदे भी कितने बेइज्जती महसूस होएगी इंडिया की झंडे की उस दिन सख्त कानून बनाने की लोड़ है। जे ट्रूडो ने गलत बयान दिता तो जे अज इंडिया ने एक सख्त रोल अदा किया तो अज पूरा जिहड़ा वर्ल्ड है वह अज इंडिया की वाह वाह कर रहा है क्योंकि हमेशा पहला इंडिया दबिया रहा है कदे अमेरिका दब दिंदा सी कदे कोई दब दिंदा जद दा भारतीय जनता पार्टी मोदी जी की सरकार आई है उस तो बाद तुसी देख सकते हो इंडिया के झंडे का जिहड़ी मैं कहा कई गुणा इज्जत भी वधी है तो पूरे वर्ल्ड च फेमस भी होए हैं तो साडा व्यापार भी पूरे वर्ल्ड च बहुत ज़्यादा होया। ट्रूडो ने गलती की ता ही अज कितें ना कितें अपने बयान की वापसी या गोलमोल करके द्वारा कह रहे किसी ढंग ना फैसला हो जाए जे उत्थे कोई क्राइम होया ए उन्हां दी ट्रूडो संजय सिंह की गिरफ्तारी वो तो आम आदमी पार्टी तो देश च ही हुई है वह खुद कह रही है धरने प्रदर्शन ला रही है कि तुसीं गलत किया है तुसीं दुरुपयोग कर रहे हो एजेंसियां दा। संजय सिंह की गिरफ्तारी 100% सही हुई है लेकिन असी अपनी पार्टी तो बिल्कुल नाराज हाँ क्योंकि लेट हुई है। जिहड़ा ये मुद्दा सी बहुत देर का चल रहा सी क्योंकि तुसी देख सकते हो जिहड़े एक्साइज पॉलिसी का रौला सी ऐसा नहीं चल रहा। ईडी ने छोटिया छोटिया रिपोर्टा करके तुसी देख सकते हो मेरे ख्याल उदो 150 के करीब मोबाइल बदले सी ससोदिया ने तुसी अपना मोबाइल यूज़ कर दे 200 मोबाइल यूज़ कर लोगे जे चोर दे दाढ़ी च तिनका अपने बचाने वास्ते। ससोदिया भी सही अंदर गया तो जिहड़ा उन्होंने सतेंद्र जैन वह भी सही अंदर गया जे अजे भी जा रहे जिहड़े अगले चार जने है वह भी बिल्कुल सही अंदर जाने है। जदों पंजाब च चक चक के साडे पंजाब दे जवान मुंडे धक्के कर करके जेलों च सुटी जाते हैं क्राइम बधाई जाते हैं गैंगस्टरवाद बधाता तो जिहड़ा झाड़ू का परमा ना पावे उन्हें चक के अंदर सड़ देंगे वो सही है। तो अज माड़ी जो तकलीफ हुई है सड़कों के आगे धरने बैठे जो आप बीजेपी के वर्कर धरने देंगे ने उदो इन्हों के बयान पता की होंगे ने ये पागल ने मैं लगता अजे भी जो धरने दे रहे हैं पंजाब से भी पागल ने। नहीं तुम कल इन्हों के लोग चंडीगढ़ कल परसों गए हैं उत्थे लाठीचार्ज हो गया तुम उस चीज़ में सही समझते हो अगर लोकतंत्र कोई धरना दिता है तो पुलिस की उन्होंने हिंसा न रोकूगी। भाजी चंडीगढ़ की एक पॉलिसी है जे किसी बिना वजह तुम किसी के घर के बाहर चले जाओगे ना
ਪੁਲਿਸ ਨੇ ਆਪਣਾ ਕੰਮ ਕਰਨਾ ਕਿਉਂਕਿ ਕਿਉਂਕਿ ਕੋਈ ਵਜ੍ਹਾ ਹੋਵੇ ਪਰ ਡਾਂਗਾ ਥੋੜਾ ਚਲਾਉਗੀ ਪੁਲਿਸ ਕੀ ਪਤਾ ਭਾਜੀ ਉੱਥੇ ਦਾ ਮਾਹੌਲ ਇਹਨਾਂ ਨੇ ਕੀ ਪੈਦਾ ਕਰਤਾ ਉੱਥੇ ਜਾ ਕੇ ਕੀ ਬੋਲੇ ਹੋਣਗੇ ਜੇ ਪੁਲਿਸ ਨੇ ਜੋ ਚੰਡੀਗੜ੍ਹ ਪੁਲਿਸ ਨੇ ਕੀਤਾ ਤੇ ਉਹ ਘੱਟ ਹੀ ਕੀਤਾ ਹੋਏਗਾ ਕਿਉਂਕਿ ਮੈਨੂੰ ਨਹੀਂ ਲੱਗਦਾ ਸਾਡੀ ਜਿੱਥੇ ਵੀ ਭਾਜਪਾ ਦੀ ਸਰਕਾਰ ਹੈ ਕਦੇ ਉਹ ਕੋਈ ਕੰਮ ਜ਼ਿਆਦਾ ਕਰਦਾ ਉਹ ਹਮੇਸ਼ਾ ਬਚਾ ਕੇ ਕੰਮ ਕਰਦੇ ਨੇ ਜਿਹੜਾ ਡਾਂਗਾ ਦਾ ਕੰਮ ਕੀਤਾ ਹੋਏਗਾ ਤਾਂ ਬਿਲਕੁਲ ਡਾਂਗਾ ਪੈਣਗੇ ਵੀਡੀਓ ਵਾਇਰਲ ਹੋ ਰਹੀਆਂ ਨੇ ਲੰਮੇ ਪਾਪਾ ਉਹਨਾਂ ਨੇ ਕੁੱਟਿਆ ਤੇ ਭਾਜੀ ਉੱਥੇ ਬੇਵਜ੍ਹਾ ਕਿਸੇ ਦੇ ਘਰ ਜਾ ਕੇ ਰੋਲਾ ਪਾਓਗੇ ਬੇਜਗ੍ਹਾ ਕਿਸੇ ਨੂੰ ਤੰਗ ਕਰੋਗੇ ਬੇਜਗ੍ਹਾ ਕਿਸੇ ਦੇ ਆਰੋਪ ਲਾਓਗੇ ਤੇ ਫਿਰ ਪੁਲਿਸ ਤਾਂ ਆਪਣਾ ਕਦਮ ਚੱਕੂਗੀ ਜਦੋਂ ਕਿਸੇ ਨੂੰ ਬੇਵਜ੍ਹਾ ਨਾਲ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਮਾੜੇ ਹਾਲਾਤ ਆ ਉੱਥੇ ਤੁਹਾਡੇ ਕੋਲ ਕੰਮ ਨਹੀਂ ਹੋ ਰਿਹਾ ਸਾਡੇ ਪੰਜਾਬ ਦਾ ਪੈਸਾ ਪੂਰੇ ਇੰਡੀਆ ਦੇ ਵਿੱਚ ਐਡਾ ਲਾ ਕੇ ਖਰਾਬ ਕੀਤਾ ਜਾ ਰਿਹਾ ਉਸ ਗੱਲ 'ਤੇ ਕੋਈ ਕਾਨੂੰਨ ਨਹੀਂ ਬਣ ਰਿਹਾ ਸਾਡੇ ਪੰਜਾਬ ਦੀ ਕਿਸੇ ਵੀ ਪੋਲਿਸੀ 'ਤੇ ਕੰਮ ਨਹੀਂ ਹੋ ਰਿਹਾ ਸਾਡੇ ਪੰਜਾਬ 'ਚ ਇੱਟ ਨਹੀਂ ਲਾਈ ਜਾ ਰਹੀ ਸਾਡੇ ਪੰਜਾਬ 'ਚ ਕ੍ਰਾਈਮ ਤੋਂ ਇਲਾਵਾ ਰਹਿ ਕੁਛ ਨਹੀਂ ਗਿਆ ਉਹਦੇ ਦੇ ਵਿੱਚ ਕੋਈ ਨਹੀਂ ਜੇ ਸੈਂਟਰ ਦਾ ਹਸਤਾਸ਼ੇਪ ਪੰਜਾਬ 'ਚ ਨਾ ਹੋਵੇ ਤੇ ਮੇਰੇ ਖਿਆਲ ਐਸਾ ਕੋਈ ਕਲਯੁਗ ਇੱਥੇ ਹੀ ਲੈਣ ਜਿਹੜਾ ਹੋਰ ਹੀ ਕਲਯੁਗ ਚੱਲ ਰਿਹਾ ਪੰਜਾਬ ਵਿੱਚ ਵੀ ਤਾਂ ਭਾਰਤੀ ਜਨਤਾ ਪਾਰਟੀ ਹੈ ਤੁਸੀਂ ਵਿਰੋਧ ਕਰੋ ਵਿਰੋਧ ਦੇ ਵਿੱਚ ਬੈਠੇ ਹੋ ਕਿ ਅਗਰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਨਤਾ ਨਾਲ ਇਨਸਾਫ ਨਹੀਂ ਹੋ ਰਿਹਾ ਪੰਜਾਬ ਦੇ ਪੈਸੇ ਦੁਰਉਪਯੋਗ ਕਰਿਆ ਵਿਰੋਧ ਕਰੋ ਡਟ ਕੇ ਕਰੋ ਭਾਜੀ ਹਰ ਇੱਕ ਗੱਲ 'ਤੇ ਵਿਰੋਧ ਕਰਦੇ ਹਾਂ ਡਟ ਕੇ ਭਾਰਤੀ ਜਨਤਾ ਪਾਰਟੀ ਦਾ ਵਰਕਰ ਦੱਬ ਕੇ ਖੜੇਗਾ ਹਰ ਜਗ੍ਹਾ ਵਿਰੋਧ ਕਰੇਗਾ ਇਹਨਾਂ ਦੇ ਧੱਕੇ ਨਾਲ ਨਹੀਂ ਸੋਏਗਾ ਇੱਥੇ ਵਿਜੀਲੈਂਸ ਮੇਰੇ ਖਿਆਲ ਤਕਰੀਬਨ ਹਰ ਵਰਕਰ ਨਾਲ ਸਾਡੇ ਧੱਕਾ ਕਰ ਰਹੀ ਹੈ ਕਿਉਂਕਿ ਇਹਨਾਂ ਨੇ ਕਹਿੰਦੇ ਨਾ ਭੁੱਖਾ ਪੀਪੀ ਅਫਰੇ ਆਕੂ ਇਹਨਾਂ ਕੋਲ ਕੰਮ ਕੋਈ ਨਹੀਂ ਹੈਗਾ ਇਹਨਾਂ ਨੇ ਪੰਜਾਬ ਦੇ ਵਿੱਚ ਡੱਕਾ ਨਹੀਂ ਦੌੜਿਆ ਤੁਸੀਂ ਪੱਤਰਕਾਰ ਹੋ ਮੈਨੂੰ ਪੰਜਾਬ ਦੇ 5 ਪ੍ਰੋਜੈਕਟ ਦੱਸ ਦਿਓ ਹਾਈਐਸਟ ਜਿਹਦਾ 'ਚ ਆਪਾਂ ਪੰਜਾਬ ਨੇ ਕਹੀਏ 2 ਹੋ ਗਏ ਆਮ ਪਾਰਟੀ ਆਈ ਹੈ ਅਤੇ ਆਹ ਚੰਗਾ ਕੰਮ ਕੀਤਾ ਤੁਸੀਂ ਮੈਨੂੰ 5 ਕੰਮ ਤੁਸੀਂ ਦੱਸ ਦਿਓ ਤੁਸੀਂ ਪੱਤਰਕਾਰ ਹੋ ਮੇਰੇ ਵਰਗੇ ਸੈਂਕੜੇ ਬੰਦਿਆਂ ਦੀ ਇੰਟਰਵਿਊ ਲੈਣ ਜਾਂਦੇ ਹੋ ਕਦੀ ਕਿਸੇ ਓਪਨਿੰਗ ਦੇ ਧਰਨੇ ਦੇ ਕੇ ਜਾਂ ਕੋਈ ਉਸ ਤੋਂ ਇਲਾਵਾ ਕੋਈ ਟੱਕ ਲਾਉਣ ਦੇ ਵਿੱਚ ਵੀ ਗਏ ਹੋ ਵੱਧ ਤੋਂ ਵੱਧ ਟਿਊਬਵੈਲ ਜਾਂ ਛੋਟੀ ਜਿਹੀ ਗਲੀ ਦਾ ਉਦਘਾਟਨ ਇੱਥੇ ਹੀ ਆਮ ਪਾਰਟੀ ਦੇ MLA ਸੀਮਿਤ ਹੋ ਗਏ ਜਿਹੜੇ ਕੌਂਸਲਰ ਦੇ ਕੰਮ ਸੀ ਅਤੇ ਧੱਕਾ ਅਤੇ ਬਿਆਨਬਾਜ਼ੀ ਰਵਾਇਤੀ ਪਾਰਟੀਆਂ ਕਹਿ ਲਓ ਜਾਂ ਕੁਛ ਕਹਿ ਲਓ ਉਹ ਬਹੁਤ ਜ਼ਿਆਦਾ ਹੈ ਪਰ ਮੈਂ ਇਹ ਚਾਹੁੰਦਾ ਵਾਂ ਆਮ ਪਾਰਟੀ ਨੂੰ ਪੰਜਾਬ ਨੂੰ ਕੰਮ ਕਰਕੇ ਦਿਖਾਉਣਾ ਚਾਹੀਦਾ ਇਹਨਾਂ ਨੇ ਰਿਕਵਰੀ ਕੁਛ ਵੀ ਨਹੀਂ ਹੋਈ ਇਹਨਾਂ ਤੋਂ ਜਿਨ੍ਹਾਂ ਨੂੰ ਤੁਸੀਂ ਗ੍ਰਿਫਤਾਰ ਚਾਹੇ ਸਸੂਦੀਆ ਹੋਵੇ ਜਾਂ ਸੰਜੇ ਹੋਵੇ ਕੋਈ ਵੀ ਹੋਵੇ ਉਹ ਕਹਿੰਦੇ ਰਿਕਵਰੀ ਹੋਈ ਨਹੀਂ ਇੱਥੇ ਦੇ MLA ਨੇ ਬਿਆਨ ਦਿੱਤਾ ਪਹਿਲਾਂ ਰਿਕਵਰੀ ਤਾਂ ਕਰੋ ਜੇ ਅਗਰ ਉਹਨਾਂ ਕੋਲ ਕੁਛ ਨਿਕਲਦਾ ਤਾਂ ਅਸੀਂ ਗ੍ਰਿਫਤਾਰੀਆਂ ਦਾਂਗੇ ਇਹਨਾਂ ਨੂੰ ਗ੍ਰਿਫਤਾਰੀਆਂ ਜੇ ਲੋੜ ਹੋਏਗੀ ਤਾਂ ਸੈਂਟਰ ਸਰਕਾਰ ਆਪੇ ਲੈ ਲੇਗੀ ਇਹਨਾਂ ਨੂੰ ਕੋਈ ਜਲਦੀ ਗ੍ਰਿਫਤਾਰੀਆਂ ਦੇਵਾਂਗੇ ਤੁਸੀਂ ਇਹਨਾਂ ਨੂੰ ਵੀ ਟਾਰਗੇਟ ਕਰ ਰਹੇ ਹੋ ਭਾਜੀ ਜੇ ਲੋੜ ਹੋਏਗੀ ਗਲਤ ਕੰਮ ਕਰਨਗੇ ਸੈਂਟਰ ਸਰਕਾਰ ਆਪੇ ਦੇਖੇਗੀ ਰਿਕਵਰੀ ਨਾ ਹੋਵੇ ਤੇ ਇਹਨਾਂ ਨੂੰ ਚੱਕੇਗੀ ਕੋਈ ਪੁਲਿਸ ਤੁਹਾਨੂੰ ਸ਼ਾਇਦ ਪਤਾ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਐਕਸਾਈਜ਼ ਪਾਲਿਸੀ ਦੇ ਵਿੱਚ ਜਿਹੜੇ ਠੇਕੇਦਾਰਾਂ ਨੇ ਸ਼ਰਾਬ ਦੇ ਠੇਕੇਦਾਰ ਬਣਾਏ ਸੀ ਉਹਨਾਂ ਨੇ ਬਿਆਨ ਦਿੱਤੇ ਇਹਨਾਂ ਨੇ ਪੈਸੇ ਲਏ ਆ ਜਦੋਂ ਪੈਸੇ ਦੇਣ ਵਾਲਾ ਕਹਿ ਰਿਹਾ ਮੈਂ ਪੈਸੇ ਦੇਤੇ ਆ ਲੈਣ ਵਾਲਾ ਮੰਨ ਰਿਹਾ ਮੈਂ ਲੈ ਲਏ ਆ ਗਲਤੀ ਕਰ ਲਈ ਹੈ ਤੇ ED ਕਿੱਦਾਂ ਛੱਡ ਦੂਗੀ ਸਸੋਦੀਆਂ ਨੂੰ ਸ਼ਰੇਆਮ ਜਿਹੜੇ ਦੀਪ ਮਲਹੋਤਰਾ ਇਹਨਾਂ ਦੇ ਕਈ ਜਿਹੜੇ ਵੱਡੇ ਵੱਡੇ ਠੇਕੇਦਾਰ ਪਹਿਲੀ ਵਾਰ ਇਤਿਹਾਸ ਦੇ ਵਿੱਚ ਜਿਹੜੇ ਗਵਾਹ ਬਣੇ ਨੇ ਇਹਨਾਂ ਨੇ ਸਾਨੂੰ ਬਰਬਾਦ ਕਰਤਾ ਪੈਸੇ ਲੈ ਕੇ ਜਿਹੜੀ ਪਾਲਿਸੀ 2% ਕਮਿਸ਼ਨ ਲੈਂਦੀ ਸੀ 12% ਕਮਿਸ਼ਨ ਕਿਸ ਗੱਲ ਦੀ ਲਈ ਹੈ ਅਰਬਾਂ ਰੁਪਏ ਦਾ ਘੁਟਾਲਾ ਕੋਈ ਛੋਟਾ ਘੱਟ ਨਹੀਂ ਜਦੋਂ ਇਹ ਪੰਜਾਬ ਅਸੀਂ ਤਾਂ BJP ਨੇ ਲਿਖ ਕੇ ਭੇਜਿਆ ਪਿੱਛੇ ਸਿਰਸਾ ਜੀ ਨੇ ਵੀ ਬਿਆਨ ਦਿੱਤਾ ਸੀ ਜਾਖੜ ਜੀ ਨੇ ਵੀ ਬਿਆਨ ਦਿੱਤਾ ਹੋਰ ਵੀ BJP ਦੇ ਸੀਨੀਅਰ ਲੋਕਾਂ ਨੇ ਬਿਆਨ ਦਿੱਤਾ ਤੁਸੀਂ ਪੰਜਾਬ ਦੀ ਐਕਸਾਈਜ਼ ਪਾਲਿਸੀ 'ਤੇ ਵੀ ਜਲਦੀ ਕਦਮ ਚੱਕੋ ਕਿਉਂਕਿ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪੈਸਾ ਖਾਧਾ ਉਹ ਖੁੱਲ੍ਹੇ ਘੁੰਮ ਰਹੇ ਨੇ ਜਿੱਥੇ ਵੀ ਡਰਾਉਣਾ ਚਾਹੁੰਦੇ ਹੋ ਕਹਿਣ ਦਾ ਇਹ ਮਤਲਬ ਭਾਜੀ ਜੇ ਪੰਜਾਬ ਦੇ ਪੈਸੇ ਖਾਣੇ ਉਹ ਡਰਾਉਣਾ ਹੋ ਗਿਆ ਜੇ ਇੱਕ ਪਾਲਿਸੀ ਦੇ ਵਿੱਚ 1 ਅਰਬ ਰੁਪਈਆ ਲੈ ਲਿਆ ਤੁਸੀਂ L1 ਖਤਮ ਕਰਤੇ ਇੱਕੋ ਬੰਦੇ ਦਾ ਇੱਕੋ ਨਿੱਜੀ ਕਰਤਾ ਇੱਕੋ ਬੰਦਾ ਹੀ ਸ਼ਰਾਬ ਦੇਗਾ ਉਹਦੇ ਵਿੱਚ ਪਰਸੈਂਟੇਜ ਦੇ ਵਿੱਚ ਫਰਕ ਪਾਤਾ ਕਮਾਈ ਆਪਣੀ 3 ਗੁਣਾ ਆਪਣੇ ਘਰਾਂ 'ਚ ਲੈ ਗਏ ਅਤੇ ਕੀ ਗੱਲ ਲੋਕ ਪੁੱਛਣ ਨਾ ਜੇ 1 ਕਰੋੜ ਰੁਪਈਆ ਇੱਕ 18 ਲੱਖ ਰੁਪਏ ਕਲੀਨਿਕ ਲੱਗ ਗਏ ਅਕਾਲੀ ਦਲ ਦਾ ਬਣਿਆ ਭਾਜਪਾ ਦਾ ਬਣਿਆ ਹੋਏ ਤੇ ਬਿਲਡਿੰਗ 'ਤੇ ਪੇਂਟ ਕਰਕੇ ਉਹਦੀ ਓਪਨਿੰਗ ਕਰਨੀ ਹੁੰਦੀ 3 ਕਰੋੜ ਰੁਪਏ ਲਾ ਦਿੰਦੇ ਨੇ 18 ਲੱਖ ਦੀ ਜਗ੍ਹਾ 'ਤੇ 3 ਕਰੋੜ ਰੁਪਏ ਓਪਨਿੰਗ ਕਰਨ 'ਤੇ ਤੁਸੀਂ ਮੈਨੂੰ ਦੱਸੋ ਉਹ ਕਹਿੰਦੇ ਨਾ ਕਰਨਾ ਕਰਨੇ ਦਾ ਕਥਨੀ ਦੇ ਵਿੱਚ ਬੜਾ ਫਰਕ ਹੈ ਉਹ ਰਾਘਵ ਚੱਡੇ ਦਾ ਵਿਆਹ ਹੋਇਆ 400 ਗੱਡੀਆਂ ਭਰ ਕੇ ਪੰਜਾਬ ਦੀਆਂ ਅਤੇ 40 ਬਲੈਰੋ ਨਵੀਆਂ ਲਈਆਂ ਸਾਡਾ ਪੰਜਾਬ ਦਾ ਸਿੱਖ ਸਾਡੇ ਪੰਜਾਬ ਦੇ ਨੌਜਵਾਨ ਉੱਥੇ ਜਾ ਕੇ ਕਿਤੇ ਉਹਨੇ ਇਹਨਾਂ ਦੇ ਵਿਆਹ ਅਟੈਂਡ ਕਰਨਗੇ ਪੰਜਾਬ ਪੁਲਿਸ ਦੇ ਜਾਂ ਪੰਜਾਬ ਦੇ ਜਿਹੜੇ ਸਰਕਾਰੀ ਬੰਦੇ ਨੇ ਉਹਨਾਂ ਦਾ ਇਹ ਕੰਮ ਵਿਰੋਧੀ ਆਰੋਪ ਲਾ ਰਹੇ ਹੋ ਭਾਜੀ ਆਰੋਪ ਲਾ ਰਹੇ TV 'ਤੇ ਆ ਰਿਹਾ ਮੇਰੇ ਇਕੱਲੇ ਦਾ ਆਰੋਪ ਹੈ ਪੂਰੇ ਹਿੰਦੁਸਤਾਨ ਦਾ ਵਿਰੋਧ ਹੈ ਇਕੱਲਾ TV 'ਤੇ ਮੈਨੂੰ ਇੱਕ ਗੱਲ ਦੱਸੋ 2.5 ਲੱਖ ਦੀ ਇਹਨਾਂ ਦੀ ਰਿਟਰਨ ਹੈ ਅਤੇ 10 ਲੱਖ ਰੁਪਏ ਦੇ ਕਮਰੇ ਦੇ ਵਿੱਚ ਜਿਹੜਾ ਕੋਈ ਸੂਟ ਹੈ 10 ਲੱਖ ਤੋਂ ਥੱਲੇ ਦਾ ਨਹੀਂ ਪਾਇਆ 30 ਲੱਖ ਰੁਪਏ ਤੋਂ ਥੱਲੇ ਦੀ ਨਹੀਂ ਪਾਈ ਇੱਕ ਆਮ ਬੰਦਾ ਵੈਗਨਰ 'ਚ ਘੁੰਮਣ ਵਾਲਾ ਕਿਹੜੀ 1.5 ਸਾਲ ਦੇ ਵਿੱਚ ਐਸੀ ਜਾਦੂ ਚੀਜ਼ ਮਿਲ ਗਈ ਜਿਹਦੇ ਨਾਲ ਇਹ ਅਰਬਪਤੀ ਬਣ ਗਿਆ ਮੈਨੂੰ ਵੀ ਕੇਜਰੀਵਾਲ ਕਹਿ ਰਿਹਾ ਕਿ ਵਿਰੋਧੀਆਂ ਤੋਂ ਡਰ ਰਹੇ ਨੇ ਉਹਨੂੰ ਵਿਰੋਧੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਕਰਕੇ ਦੂਸਰੀ ਧਿਰ ਨਹੀਂ ਉੱਠਣ ਦਿੰਦੇ ਭਾਜੀ ਕੇਜਰੀਵਾਲ ਤਾਂ ਸ਼ੁਰੂ ਤੋਂ ਹੀ ਇਹਨੇ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਾਂਗਰਸ ਦੀ ਸਰਕਾਰ ਬਣਾਈ ਸੀ ਤੁਹਾਨੂੰ ਯਾਦ ਹੋਊਗਾ ਜੇ ਤੁਸੀਂ ਮੇਰੀ ਗੱਲ ਗਲਤ ਇੱਥੇ ਹੀ ਟੋਕ ਦਿਓ ਜਿਸ ਬੰਦੇ ਨੇ ਆਪਣੇ ਬੱਚਿਆਂ ਦੀ ਕਸਮ ਖਾ ਕੇ ਕਾਂਗਰਸ ਸਰਕਾਰ ਬਣਾਈ ਅਤੇ ਉਸ ਤੋਂ ਬਾਅਦ ਉਸੇ ਸਰਕਾਰ ਦੇ ਨਾਲ ਬਾਅਦ 'ਚ ਫੈਸਲਾ ਹੋ ਗਿਆ ਇਹੀ
जे मैं कोई जुबान की थी, मैं कला सब कुछ करके दिखावांगा तो फिर कि ईमानदारी झुक गई अज इन्हां दे पैरां च जाके केजरीवाल तो भगवंत मान बैठा है। साढ़े पंजाब नू जिहड़ा सिखां दा कातल है गांधी परिवार उन्होंने पैरां च जाके बैठ गए। सानू भी कितने ना कितने दुख है क्योंकि पंजाब दा जे सीएम कला उस पंजाब किसी आम पार्टी का नहीं साडा भी है। इहनू सिख होण दे नाते पंजाब दे सीएम होण दे नाते चंगा रोल अदा करना चाहिए ना कि यह माड़ी राजनीति करनी। तुसीं कहिंदे हो कि जिहड़ी गिरफ्तारियां ठीक ने 100% ठीक है भाजी, क्यों नहीं ठीक? जे आपां लोकां कोलों पैसा लैना रिश्वत लैनी है तो गिरफ्तारी नहीं होनी। तो अज यही जिहड़े पंजाब दे MLA है जदों कितें भाजपा जां कोई होर पार्टी धरना दिंदी है ये कहणगे वेले है, तो अज असीं की कहीए वेले ने? ਇਹ ਤਾਂ ਤੁਹਾਡੀ ਮਰਜ਼ੀ ਹੈ, ਤੁਸੀਂ ਵਿਰੋਧ 'ਚੋਂ ਵਿਪਕਸ਼ 'ਚ ਬੈਠੇ ਹੋ। ਸੇਮ ਜੋ ਉਹ ਕਹਿੰਦੇ ਨੇ ਉਹਨਾਂ ਦੇ ਸ਼ਬਦ ਉਹਨਾਂ ਨੂੰ ਵਾਪਸ ਜਾ ਰਹੇ ਹੈ। ਤੁਸੀਂ ਉਹਨਾਂ ਦੇ ਇੰਟਰਵਿਊ ਕੱਢਿਓ ਜਦੋਂ ਕੋਈ ਧਰਨਾ ਲੱਗਦਾ ਇਹਨਾਂ ਕੋਲ ਵਿਹਲੇ ਨੇ। ਐਕਚੁਅਲੀ ਜਦੋਂ ਕਿਤੇ ਪੰਜਾਬ ਸਾਡਾ ਇੱਦਾਂ ਦਾ ਇਮੋਸ਼ਨਲ ਹੈ ਕਿਉਂਕਿ ਉਹਨਾਂ ਨੂੰ ਦੋਨੋਂ, ਮੈਂ ਇਹ ਗੱਲ ਮੰਨਦਾ ਵਾਂ ਉਹਨਾਂ ਨੂੰ ਅੱਜ ਅਕਾਲੀ ਦਲ ਅਤੇ ਕਾਂਗਰਸ ਨਾਲ ਨਾਰਾਜ਼ਗੀ ਸੀ, ਉਹ ਵਿਪਕਸ਼ ਦੇ ਵਿੱਚ ਉਹਨਾਂ ਨੇ ਆਮ ਪਾਰਟੀ ਸਰਕਾਰ ਇਹਨਾਂ ਦੇ ਗੁੱਸੇ ਦੇ ਵਿੱਚ ਆਮ ਪਾਰਟੀ ਸਰਕਾਰ ਬਣਾਤੀ। ਬਣਾਉਣ ਤੋਂ ਬਾਅਦ ਸ਼ਾਇਦ ਜਿੰਨਾ ਸਾਡਾ ਪੰਜਾਬੀ ਪਛਤਾ ਰਿਹਾ ਉਹਨਾਂ ਕੋਈ ਵੀ ਨਹੀਂ, ਕਿਉਂਕਿ ਕਿਸੇ ਵੀ ਜਗ੍ਹਾ 'ਤੇ ਇਹਨਾਂ ਨੇ ਇੱਟਣ ਲਈ ਇੱਕ ਵਿਰੋਧ ਅਤੇ ਸੋਸ਼ਲ ਮੀਡੀਆ। ਮੈਨੂੰ ਐਂ ਲੱਗਦਾ ਇਹ ਸੋਸ਼ਲ ਮੀਡੀਆ ਦੀ ਸਰਕਾਰ ਆਈ ਹੈ ਅਤੇ ਸੋਸ਼ਲ ਮੀਡੀਆ ਦੀ ਖਤਮ ਹੋ ਜਾਣੀ ਹੈ ਕਿਉਂਕਿ ਜਿਹੜੀ ਜਨਤਾ ਵੈ ਥੱਲੇ ਕੁਛ ਵੀ ਨਹੀਂ। ਅੱਜ ਜਿਨ੍ਹਾਂ ਲੋਕਾਂ ਨੂੰ ਚੋਰ ਕਹਿੰਦੇ ਸੀ ਸਾਰੇ ਹੀ ਇਹਨਾਂ ਨੇ ਸ਼ਾਮਿਲ ਕਰ ਲਏ, ਤੁਸੀਂ ਦੇਖ ਸਕਦੇ ਹੋ ਅੱਜ ਇਹਨਾਂ ਦੇ ਕੈਂਡੀਡੇਟ ਕੌਣ ਨੇ ਸਾਰੇ। ਨਾ ਕੇਜਰੀਵਾਲ ਕਹਿ ਰਿਹਾ ਸੀ ਨੈਸ਼ਨਲ ਪਾਰਟੀ ਬਣ ਗਏ ਹਾਂ, ਪਹਿਲਾਂ ਤਾਂ ਪੰਜਾਬ ਜਾਂ ਦਿੱਲੀ ਜਿੱਤੀ ਸੀ, ਹੁਣ ਸਾਨੂੰ ਲੋਕਾਂ ਨੇ ਨੈਸ਼ਨਲ ਪਾਰਟੀ ਦਾ ਦਰਜਾ ਦੇ ਦਿੱਤਾ, ਜਿਸ ਕਰਕੇ ਹੁਣ ਇਹ ਡਰ ਰਹੇ ਨੇ ਕਿ ਵਿਪਕਸ਼ ਨੂੰ ਧੀਰੇ ਧੀਰੇ ਤਕੜਾ ਹੋ ਰਿਹਾ। ਕਿੰਨੇ MP ਇਹਨਾਂ ਦੇ ਜੀ, ਕਿੰਨੇ MP ਹੈ ਸਾਰੇ ਨਾਲ? ਪਾਰਟੀ ਤੋਂ ਕਹਿ ਰਹੇ ਨਵੀਂ ਨਵੀਂ ਆਈ ਹੈ, ਸਾਨੂੰ ਅਗਰ 10-20 ਸਾਲ ਦੀ ਪਰਫਾਰਮੈਂਸ ਦੇਖੂੰਗਾ ਫਿਰ ਦੇਖ ਦੱਸਿਓ। ਤੁਸੀਂ ਇਹਨਾਂ ਦੇ ਜਦੋਂ ਬਣੇ ਸੀ 5 MP, ਅਜੇ 1 ਰਹਿ ਗਿਆ, ਬਾਕੀ ਰਾਜ ਸਭਾ ਦੇ ਆ। ਅਤੇ ਪੰਜਾਬ ਦੇ ਲੋਕਾਂ ਨੇ ਜੋ ਗਲਤੀ ਕੀਤੀ ਆਪਣੀ ਪਿੰਡੇ ਦੇ ਹੰਡਾਰੇ ਨੇ, ਅੱਜ ਵਰਕਰਾਂ ਨਾਲ ਜਿੱਦਾਂ ਲੋਕਾਂ ਨਾਲ ਤਸੀਹੇ ਕਰਕੇ ਧੱਕੇ ਕਰ ਰਹੇ ਨੇ, ਜੋ ਪੰਜਾਬ ਦੇ ਹੱਕ 'ਚ ਬੋਲਣ ਹਕੂਕਾਂ ਦੇ ਵੱਲ ਬੋਲਣ ਵਾਲਾ ਵੈ ਉਹਦੇ 'ਤੇ ਪਰਚੇ ਰਜਿਸਟਰਡ ਕਰ ਰਹੇ, ਉਹਨਾਂ ਨੂੰ ਧੱਕਾ ਕਰ ਰਿਹਾ। ਪੰਜਾਬ ਨਾਲ ਹਮੇਸ਼ਾ ਧੱਕਾ ਹੁੰਦਾ ਆ, ਪਰ ਇਸ ਵਾਰੀ ਸਾਨੂੰ ਉਮੀਦ ਸੀ ਕਿਉਂਕਿ ਪੰਜਾਬ ਦਾ ਇੱਕ ਕਹਿੰਦੇ ਨਾ ਵਿਦਰੋਹ ਦੇ ਵਿੱਚੋਂ ਇੱਕ ਪਾਰਟੀ ਪੈਦਾ ਹੋਈ ਹੈ। ਧੱਕਾ ਨਾ ਹੋਣ ਦੋ, ਵਿਪਕਸ਼ 'ਚ ਬੈਠੇ ਹੋ, ਰੋਡਾਂ 'ਤੇ ਉਤਰ ਜਾਓ, ਕਿਉਂ ਅਸੀਂ ਨੌਜਵਾਨ ਨਾਲ ਧੱਕਾ ਨਹੀਂ ਹੋਣ ਦੇਣਾ? ਅਤੇ ਬਿਲਕੁਲ ਜਾ ਰਹੇ, ਰੋਡਾਂ 'ਤੇ ਕਿਹੜੇ ਟਾਈਮ ਨਹੀਂ ਜਾਂਦੇ? ਜਦੋਂ ਸਾਡੀ ਪਾਰਟੀ ਦਾ ਸੰਦੇਸ਼ ਆਉਂਦਾ ਬਿਲਕੁਲ ਰੋਡਾਂ 'ਤੇ ਜਾਂਦੇ ਹਾਂ, ਜਦੋਂ ਕਿਸੇ ਨਾਲ ਧੱਕਾ ਹੁੰਦਾ ਸਭ ਤੋਂ ਪਹਿਲਾਂ ਭਾਜਪਾ ਦੀ ਕਾਨਫਰੰਸ ਹੁੰਦੀ ਹੈ। ਤੁਸੀਂ ਮੈਨੂੰ ਦੇਖ ਸਕਦੇ ਹੋ ਲਗਾਤਾਰ ਮੈਂ ਆਪਣੇ ਪਿੰਡੇ 'ਤੇ, ਮੈਂ ਵੀ ਬਹੁਤ ਦੁੱਖ ਹੰਡਾਇਆ। ਪਿਛਲੀ ਕਾਂਗਰਸ ਸਰਕਾਰ 'ਤੇ ਵੀ ਬੜੇ ਪਰਚੇ ਦਰਜ ਹੋਏ, ਜਦੋਂ ਇਹ ਵੀ ਸਰਕਾਰ ਆਈ ਹੈ ਇਹਨਾਂ ਨੇ ਵੀ 2 ਪਰਚੇ ਦਰਜ ਕੀਤੇ, ਅਤੇ ਮੈਂ ਅੱਜ ਤੱਕ ਕਦੇ ਭਾਰਤੀ ਜਨਤਾ ਪਾਰਟੀ ਛੱਡ ਕੇ ਨਹੀਂ ਗਿਆ। ਫਿਰ ਵੀ ਉਸ ਪਾਰਟੀ ਨਾਲ ਚਟਾਨ ਵਾਂਗ ਕਿਉਂ ਮੈਨੂੰ ਫੜਾ? ਸਾਡੀ ਪਾਰਟੀ ਇਮਾਨਦਾਰਾਂ ਦੀ ਪਾਰਟੀ ਹੈ, ਸਾਡੀ ਮਦਦਗਾਰ ਪਾਰਟੀ ਹੈ, ਲੋਕਾਂ ਦੀ ਮਸੀਹਾ ਬਣਨ ਵਾਲੀ ਪਾਰਟੀ, ਲੋਕਾਂ ਦੇ ਨਾਲ ਖੜਨ ਵਾਲੀ ਪਾਰਟੀ ਹੈ, ਲੋਕਾਂ ਦੇ ਹੱਕ ਹਕੂਕ ਵਾਲੀ ਪਾਰਟੀ ਹੈ, ਨਾ ਕਿ ਇਹ ਇੱਕ ਜਿਹੜੀ ਪੰਜਾਬ ਦੇ ਵਿੱਚ ਅਸੀਂ ਬੜੇ ਸ਼ੌਂਕ ਨਾਲ, ਮੈਂ ਤੂੰ ਸੋਚ ਸਕਦਾ ਸਾਡੇ ਦੋਸਤ ਸਾਡੇ ਰਿਸ਼ਤੇਦਾਰ ਉਹ ਵੀ ਸਾਡੇ ਨਾਲ ਉਦੋਂ ਗੁੱਸਾ ਕਰਦੇ ਸੀ, ਇੱਕ ਮੌਕਾ ਆਮ ਪਾਰਟੀ ਨੂੰ ਦੇ ਦਿਓ। ਯਕੀਨ ਮੰਨੋ 1 ਸਾਲ ਅਸੀਂ ਇਹਨਾਂ ਦੇ ਖਿਲਾਫ਼ ਬਿਆਨ, ਨਹੀਂ ਤਾਂ ਅੱਜ ਵੀ ਸ਼ਾਇਦ 2 ਜਾਂ 4 ਇੰਟਰਵਿਊ ਕੀਤੀਆਂ ਖਿਲਾਫ਼ ਸੀਗਾ, ਇਹਨਾਂ ਨੂੰ ਟਾਈਮ ਦੇਈਏ, ਪਰ 2 ਸਾਲਾਂ 'ਚ ਕਿੱਟ ਤਾਂ ਲਾਣ, ਕਿਤੇ 1 ਲਿੱਟ ਤਾਂ ਲਾਣ। ਕਾਰਪੋਰੇਸ਼ਨ ਦੇ ਇਲੈਕਸ਼ਨ ਹੈ, ਤੁਸੀਂ ਮੈਨੂੰ ਦੱਸੋ ਅੱਜ 2 ਸਾਲ ਲੇਟ ਕਰਦੇ ਭਾਅ ਜੀ, 8-9 ਮਹੀਨੇ ਲੇਟ ਹੋ ਗਏ ਸਾਲ, ਇਹ ਕੋਈ ਤਰੀਕਾ ਵੈ? ਵਿਰੋਧ ਕਰੋ ਡਟ ਕੇ, ਵਿਰੋਧੀ ਤੁਹਾਨੂੰ ਲੱਗਦਾ ਅਗਰ ਹੋ ਰਹੀ ਹੈ? ਮੇਰੀ ਮੇਰੀ ਗੱਲ ਸੁਣੋ, ਮੈਨੂੰ ਕੋਈ ਮੇਰਾ ਦੋਸਤ ਸੀਗਾ ਕਹਿੰਦਾ ਯਾਰ ਅੱਜ ਕੱਲ੍ਹ ਨਾ ਆਮ ਪਾਰਟੀ ਦੇ MLA ਦੇ ਘਰ ਦੇ ਵਿੱਚ ਰਸ਼ ਬੜਾ ਹੁੰਦਾ। ਮੈਂ ਕਿਹਾ 13 ਕੌਂਸਲਰ ਦੀਆਂ ਮੋਹਰਾਂ ਖੋਲੀਆਂ, ਚਾਹੇ ਉਹ ਕਿਸੇ ਵੀ ਪਾਰਟੀ, 15 ਮੇਰੇ ਵਾਰਡ ਦੇ ਵਿੱਚ, ਮੈਂ ਆਪਣੇ ਇਕੱਲੇ ਸੈਂਟਰ ਹਲਕੇ ਦੀ ਗੱਲ ਕਰ ਲੈਂਦਾ, ਲੁਧਿਆਣੇ ਦੇ 95 ਦੀ ਗੱਲ ਕਰ ਲੈਂਦਾ ਵਾਂ, ਜੇ 95 ਕੌਂਸਲਰ ਦੀਆਂ ਮੋਹਰਾਂ ਖੋਲਾਂਗੇ ਆਪਾਂ ਭਾਅ ਜੀ, ਮੋਹਰ ਲਵਾਉਣ ਬੰਦਾ ਕਿੱਥੇ ਜਾਊਗਾ? ਕੋਈ ਵੀ 15 ਕੌਂਸਲਰ ਦਾ ਬੰਦਾ 1 ਬੰਦਾ ਕੰਮ ਨਹੀਂ ਕਰ ਸਕਦਾ, ਕਿਉਂਕਿ MLA ਸਾਹਿਬ ਨੇ ਕਿਤੇ ਓਪਨਿੰਗ 'ਤੇ ਵੀ ਜਾਣਾ ਹੈ, ਕਿਤੇ ਹੋਰ ਵੀ ਕੰਮ ਕਰਨੇ ਆ, ਚੰਡੀਗੜ੍ਹ ਵੀ ਜਾਣਾ, ਕਈ ਜਗ੍ਹਾ 'ਤੇ ਜਾਣਾ, ਚਾਹੇ ਉਹ ਸਾਰੇ MLA ਦੀ, ਕਿਸੇ 1 MLA ਦੀ ਗੱਲ ਨਹੀਂ ਕਰ ਰਿਹਾ, ਸਾਰੇ MLA ਦੇ ਆਪਣੇ ਨਿੱਜੀ ਕੰਮ ਵੀ ਹੈ, ਅਤੇ ਉਹ ਇੰਨੇ ਕੰਮ ਉਹਨਾਂ ਦਫ਼ਤਰਾਂ ਦੇ ਵਿੱਚ ਮੋਹਰਾਂ ਲਵਾਉਣ ਵਿਚਾਰੇ ਅੱਜ ਗੇੜੇ ਕੱਢ ਰਹੇ ਆ। ਮੇਰੇ ਕੋਲ ਆਫਿਸ ਕਈ ਬੰਦੇ ਆਉਂਦੇ ਆ ਜਿਹੜੇ ਵਿਚਾਰੇ ਕਹਿੰਦੇ ਅੱਜ ਮੋਹਰ, ਇਹ ਨਹੀਂ ਲੱਗਦੀ ਨਹੀਂ, ਕੋਈ 2 ਦਿਨ ਬਾਅਦ ਲੱਗ ਜਾਂਦੀ, ਕੋਈ 1 ਦਿਨ ਬਾਅਦ ਲੱਗ ਜਾਂਦੀ, ਜਿਹੜਾ 1 ਸਕਿੰਟ ਦਾ ਕੰਮ ਸੀ ਉਹ 1 ਦਿਨ ਦੇ ਵਿੱਚ ਹੋ ਗਿਆ। ਇਹ ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰੀ ਹੋਇਆ, ਜੇ ਇਲੈਕਸ਼ਨ ਲੇਟ ਹੋਇਆ ਤਾਂ ਮੋਹਰ ਹੀ ਖਤਮ ਕਰਤਾ ਜੀ। ਲੱਗ ਰਿਹਾ ਗਲਤ ਹੋਇਆ ਉਹੀ, ਤੁਸੀਂ ਵਿਰੋਧੀ ਹੋ, ਕਮਜ਼ੋਰ ਲੱਗ ਰਹੇ ਹੋ ਵਿਪਕਸ਼। ਭਾਅ ਜੀ ਕਿਸ ਤਰ੍ਹਾਂ ਕਮਜ਼ੋਰ ਆ? ਡੈਮੋਕ੍ਰੇਸੀ 'ਚ ਬੋਲ ਸਕਦੇ ਹਾਂ, ਲੜ ਸਕਦੇ ਹਾਂ, ਮੇਰੇ ਹੱਥ ਕਲਮ ਨਹੀਂ ਹੈ, ਮੇਰੇ ਸਾਡੇ ਕੋਲ ਕਰਨ ਦਾ ਹੱਕ ਹੋਵੇ ਤਾਂ ਆਪਾਂ ਬਿਲਕੁਲ ਕਰੀਏ। ਜਦੋਂ ਉੱਪਰ ਸਰਕਾਰ ਬੈਠੀ ਹੈ ਉਹਨੂੰ ਅਗਲਾ ਸੰਦੇਸ਼ ਸਾਥ ਦੱਸ ਦਿੰਦਾ, ਉਹਨੂੰ ਦੇਖੋ ਪੰਚਾਇਤ ਵਾਲਿਆਂ ਇਹਨਾਂ ਨੇ ਕਾਨੂੰਨ ਬਣਾਇਆ ਜੀ ਪੰਚਾਇਤ ਦੇ ਰੱਦ ਕਰ ਦੇਣੇ ਆ, ਜਦੋਂ ਦੇਖਿਆ ਪੂਰੇ ਪੰਜਾਬ 'ਚ ਰੋਹ ਪ੍ਰਦਰਸ਼ਨ ਹੋ ਗਿਆ, ਬੰਦ ਹੋ ਗਿਆ। ਇਹ ਜਦੋਂ ਵੀ ਗਲਤ ਕਦਮ ਚੁੱਕਦੇ ਨੇ, ਐਕਚੁਅਲੀ ਭਗਵੰਤ ਮਾਨ 1 ਇਕੱਲਾ CM ਹੋਵੇ ਤਾਂ ਆਪਾਂ ਉਹਨੂੰ ਟਾਰਗੇਟ ਕਰੀਏ,
ਮੈਂ ਕਿਹਾ 6-7 ਤਾਂ ਨੇ ਸੁਪਰ ਸੀਐਮ ਨੇ, ਰਾਘਵ ਚੱਦਾ, ਦੁਰਗੇਸ਼ ਪਾਠਕ, ਕੇਜਰੀਵਾਲ, ਜਿਹੜੇ ਨੇ ਦਿੱਲੀ ਤੋਂ ਇੱਕ ਹਰ ਮੰਤਰੀ MLA ਨਾਲ ਜਿਹੜੇ ਨੇ ਦੋ ਦੋ ਚਾਰ ਚਾਰ ਬੰਦੇ ਬੈਠੇ ਨੇ, ਜੋ ਮੈਂ ਨਹੀਂ ਕਹਿ ਰਿਹਾ, ਜੋ ਤੁਹਾਡੀ ਜਨਤਾ ਜੋ ਨਿਊਜ਼ 'ਚ ਆ ਰਿਹਾ ਵਾ, ਕੋਈ ਵੀ ਇੱਕ MLA ਜਿਹੜੇ ਦੋ ਚਾਰ ਪੰਜ ਕੋਈ ਕਹਿ ਨਹੀਂ ਸਕਦੇ ਜਿਹੜੇ ਤਗੜੇ। ਦੇਖੋ ਕੁੰਵਰ ਵਿਜੇ ਪ੍ਰਤਾਪ, ਇੱਕ ਜਿਹੜਾ ਮਰਦ ਦਾ ਬੱਚਾ, ਜਿਹੜਾ ਸ਼ੇਰ ਦਾ ਬੱਚਾ, ਦੇਖੋ ਕਿਵੇਂ ਗੂੰਜਦਾ ਇਹਦੇ ਇਤਿਹਾਸ ਦੇ ਵਿੱਚ। ਉਹ ਸਕੂਲ ਜਿਹੜਾ ਉਹਦਾ ਓਪਨਿੰਗ ਕਰਨ ਪਹੁੰਚ ਗਏ ਨੇ, ਸ਼ਰੇਆਮ ਕਹਿਤਾ ਤੁਸੀਂ ਲੋਕਾਂ ਦਾ ਬੇਵਕੂਫ ਬਣਾ ਰਹੇ ਹੋ। ਐਸੇ MLA ਨੂੰ ਸਲਿਊਟ ਕਰਨ ਦਾ ਵੀ ਦਿਲ ਕਰਦਾ, ਪਰ ਜਿਹੜੇ ਬਗੈਰ ਗੱਲਾਂ ਤੋਂ ਜਿਹੜਾ ਕੋਈ ਆਪਣਾ ਸੱਚ ਬੋਲੇ ਉੱਤੇ ਪਰਚਾ ਕਰਾ ਦਿਓ, ਇਹੋ ਜਿਹੇ MLA ਨੂੰ ਆਪਾਂ ਪਸੰਦ ਨਹੀਂ ਕਰਦੇ। ਮਿਹਰਬਾਨੀ ਜੀ, ਕਿਤੇ ਨਾ ਕਿਤੇ ਫਿਰ ਕਿਹਾ ਹੈ ਕਿ ਜਿਹੜੀ ED ਦੀ ਕਾਰਵਾਈ ਹੈ ਬਿਲਕੁਲ ਠੀਕ ਹੈ, ਅਗਰ ਇਹ ਸੱਚੇ ਨੇ ਤਾਂ ਕਾਰਵਾਈ ਨੂੰ ਫੇਸ ਕਰਨ ਅਤੇ ਆਪਣਾ ਸਬੂਤ ਅੱਗੇ ਰੱਖ ਕੇ ਬਰੀ ਹੋ ਜਾਣ। ਦੂਸਰੀ ਗੱਲ ਇਹ ਕਹਿ ਰਹੇ ਨੇ ਕਿ ਕਿਤੇ ਨਾ ਕਿਤੇ ਅੱਜ ਜੋ ਪੰਜਾਬ ਦਾ ਨੌਜਵਾਨ ਹੈ, ਪੰਜਾਬ ਦੇ ਲੋਕਾਂ 'ਚ ਜੋ ਇਹਨਾਂ ਨਾਲ ਨਹੀਂ ਖੜਦਾ, ਉਹਨਾਂ ਨੂੰ ਦਬਾਉਣ ਲਈ ਇਹ ਆਪਣੀ ਸੱਤਾ ਦਾ ਦੁਰਉਪਯੋਗ ਕਰਦੇ ਨੇ। ਹਾਲਾਂਕਿ ਇਹਨਾਂ ਦੇ ਆਪਣੇ ਵਿਚਾਰ ਨੇ, ਸਹੀ ਨੇ ਕਿ ਗਲਤ ਨੇ, ਇਹ ਤੁਸੀਂ ਦੱਸਿਓ, ਕਿਉਂਕਿ ਤੁਸੀਂ ਲੋਕਤੰਤਰ 'ਚ ਮਤਦਾਤਾ ਹੋ, ਮਤਦਾਨ ਤੁਸੀਂ ਕਰਨਾ ਹੈ। ਇੱਕ ਵਾਰ ਫਿਰ ਇਹਨਾਂ ਦਾ ਮਿਹਰਬਾਨੀ, ਇਹਨਾਂ ਨੇ ਸਾਡੇ ਨਾਲ ਚਰਚਾ ਕੀਤੀ, ਇਹ ਚਰਚਾ ਤੁਹਾਨੂੰ ਕਿਵੇਂ ਜੀ ਲੱਗੀ ਆਪਣੀ ਵਿਚਾਰਧਾਰਾ ਜ਼ਰੂਰ ਦਿਓ। ਸਾਡਾ ਮਕਸਦ ਹੈ ਕਿ ਜੋ ਵੀ ਪ੍ਰਤੀਕਰਮ ਹੁੰਦਾ ਸਮਾਜ ਵਿੱਚ, ਸੱਤਾ ਪੱਖ ਜਾਂ ਵਿਪਕਸ਼, ਉਹਨੂੰ ਐਨਾਲਾਈਜ਼ ਕਰੀਏ, ਉਹਦਾ ਵਿਚਾਰਧਾਰਾ ਕਰੀਏ, ਪੱਖ ਅਤੇ ਵਿਪਕਸ਼ ਦੇ ਲੀਡਰਾਂ ਨਾਲ, ਯੁਵਾ ਨੇਤਾ ਨੇ ਭਾਰਤੀ ਜਨਤਾ ਪਾਰਟੀ ਦੇ, ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕੀਤੀ ਹੈ। ਤੁਸੀਂ ਵੀ ਆਪਣੀ ਵਿਚਾਰਧਾਰਾ ਜਦੋਂ ਪ੍ਰੋਗਰਾਮ ਚੱਲੂਗਾ ਥੱਲੇ ਕਮੈਂਟਸ ਰਾਹੀਂ ਸਾਂਝੀ ਕਰਿਓ। ਹੁਣ ਮੈਨੂੰ ਅੱਗੇ ਦਿਓ, ਮੈਂ ਲੁਧਿਆਣਾ ਲਾਈਵ ਤੁਹਾਨੂੰ ਸਲਾਹ ਲੈਣਾ ਤੁਹਾਡੇ ਤੋਂ ਵਿਦਾ।